जी डाइंग इंडस्ट्री के ही जोड़े लीडर है हौजरी इंडस्ट्री के एक नेता है तरुण जैन बाबा जी, उन्होंने बड़ा ओपन खुले मंच से चैलेंज कर दिता कि जोड़ा 650 करोड़ रुपए का एक आह प्रोजेक्ट लेके आ रहे हैं, जे सानू साढ़े ना सानू नाल मिलाया जाए असं उ 650 करोड़ रुपए का जोड़ा प्रोजेक्ट है 325 करोड़ च करा देंगे। अगर वो 325 का 650 करोड़ लग रहे हैं, ठीक है, कोई ना कोई बंदा किसी ना किसी लैवल से प्रूव कर दे। अज तक मेयर साहब या MLA साहबान यही नहीं पता कि केड़ी DPR रिपोर्ट है, और वो आउट जिमें कहते ना कि हवा के उल्टे बिहाव च पै रहे हैं, कहते प्रोजेक्ट ही उदा का है। मैं मेयर साहब न गल करके अभी सारे MLA MP साहब असी बैठ के ये डिसाइड करा, मैं मेयर साहब न गल करके मंत्री साहब न कोरोना की प्रॉब्लम है तो जनहितैषी देख रहे दर्शकों का स्वागत है। जन जन की बात जनहितैषी के साथ गल कर पहुंचे हैं विधायक संजय तलवार जी नाल। बुढ़ा दरिया जिवें ताजपुर रोड तो शहर च अपने एंटर करता है, ठीक है, तुसी MLA है हो, उस तो पहला सानू खुशकिस्मती है कि तुसी काउंसलर भी रहे हो तो उस तो नीचे लैवल पर भी रहे हो बिकॉज तुसी ग्राउंड लैवल तो उठ के इत्थे तक पहुँचे हो अपनी मेहनत नाल। तुहानू ज़्यादा बैटर पता है क्योंकि तुहानू जमीनी रियलिटी भी पता है तो इस लैवल पर उपर आके भी हुण पता है कि कारपोरेशन का पानी तो सीधा जा रहा है उहदे विच बुढ़े नाले च, सारा इल्ज़ाम हमेशा तो डाइंगा ते ही लगता आ रहा है। ये तुसी भी जानते हो जो 20 साल तो तुसी हैगे हो, तो हमेशा सिर्फ डाइंगा का पानी हैगा लिमिटेड जिहा 110 जिहड़ा MLD वगैरह हैगा, जिहड़ा बाकियां दा पूरी कारपोरेशन का 700 दे विचों 600 कारपोरेशन दा हैगा। कारपोरेशन नूं आपां कदी इस चीज़ लई क्यों नहीं कीता? डाइंग्स वाले अगर तुसी सच्चाई जानना चाहते हो, डाइंग्स वाले एक यूनिट 1000 घर का पानी बिल्कुल वो निकालता जी, जिहड़ा कारपोरेशन का पानी आ रहा जी। कारपोरेशन के पानी का इशू यह है कि लाइक साढ़े लो लैंग एरिए है, साढ़े डिस्पोजल लगे है, साडा सीवर चलाना साड़ी मजबूरी बनी हुई है, उहदे विच कारपोरेशन किसी नूं अनड्यू एडवांटेज नहीं दे रही। ਘਰਾਂ ਦਾ ਡੋਮੈਸਟਿਕ ਟ੍ਰੀਟ ਹੋ ਰਿਹਾ, ਬਿਲਕੁਲ ਨਹੀਂ ਟ੍ਰੀਟ ਹੋ ਰਿਹਾ। ਸਾਡੇ ਜਿਹੜੇ ਲਾਸਟ ਜਿਹੜੀ ਪਾਲਿਸੀ ਬਣੀ ਸੀ ਉਹਦੇ ਵਿੱਚ ਇੱਕ ਬੜਾ ਕਲੀਅਰ ਕੀਤਾ ਗਿਆ ਸੀ ਕਿ ਪਾਣੀ ਟ੍ਰੀਟ ਹੋ ਕੇ ਜਿਹੜਾ ਜਿਹੜਾ ਇਹ ਸੀਵਰੇਜ ਦਾ ਪਾਣੀ ਟ੍ਰੀਟ ਹੋ ਕੇ CTP 'ਚ ਫਿਰ ਜਾਏਗਾ ਉਸ ਦੇ ਵਿੱਚ। ਤੁਸੀਂ ਐਜ਼ ਏ MLA ਹੋ, ਤੁਸੀਂ ਦੱਸੋ ਕਿ ਕਿੱਥੇ, ਬਿਕੋਜ਼ ਅੱਜ ਤੁਸੀਂ ਬੜੀ ਵਧੀਆ ਗੱਲ ਕੀਤੀ, ਇੰਨੀ ਬੇਬਾਕੀ ਨਾਲ ਕੋਈ MLA ਗੱਲ ਵੀ ਨਹੀਂ ਕਰਦਾ, ਪਰ ਤੁਸੀਂ ਕੀਤੀ ਅਤੇ ਤਾਂ ਅਸੀਂ ਤੁਹਾਨੂੰ ਇਹ ਕੁਐਸਚਨ ਕਰ ਰਹੇ ਹਾਂ ਕਿ ਸਰ ਕੀ ਉਹ ਕਿਉਂ ਨਹੀਂ ਕੀਤਾ ਜਾ ਰਿਹਾ, ਕਾਰਪੋਰੇਸ਼ਨ ਅੱਜ ਇਹ ਕਿਉਂ ਨਹੀਂ ਕਰ ਰਿਹਾ? देखो ये इट्स ए बिग फेलियर, कॉरपोरेशन लैवल से ये नहीं कर पाए। असी STP साडा जमालपुर भी लग गया, भट्टियां भी लग गया, बट प्रॉब्लम की आ गई, अगर STP की कपैसिटी 48 MLD है तो पानी आ रहा 150 MLD, उस डाइंग्स का भी पानी आ रहा है। वो जो साढ़े STP से पानी गंदा हो गया, हाँ STP जो साढ़े जस्ट पंपिंग स्टेशन बन गए, बट हुण जिहड़ा प्रोजेक्ट लैके आ रहे CM साहब 650 करोड़ रुपया लगन जा रहा, सारे असी STP अपने अपग्रेड कर जा रहे हैं, सारा पानी ट्रीट होकर जाएगा, डाइंग्स वाले का पानी उन्होंने CTP जाएगा। मेरा ख्याल है कि जिहड़ा बुढ़े नाले वाला इशू सीगा, असी नाला इंटरसैप्टिंग सीवर पान लगे हैं, बाहर फेंसिंग होने लगी है, अगर ये प्रोजेक्ट साडा कंप्लीट हो जाता है तो जिहड़ा बुढ़े नाले वाला कलंक है जो असी अपने मैनीफेस्टो अनाउंस किया, मैनू लगता है कि वह खत्म हो जाना चाहिए, बट इट्स कलैक्टिव रिस्पोंसिबिलिटी ऑफ आल लुधियानवीज। सर एक क्वेश्चन तो मेरा एक क्वेश्चन है तुहाडे नाल कि ਤੁਸੀਂ ਕਿਹਾ ਬੁੱਢੇ ਨਾਲੇ 'ਤੇ 650 ਕਰੋੜ ਰੁਪਏ ਲੱਗ ਰਹੇ ਆ, ਬਹੁਤ ਵਧੀਆ ਗੱਲ ਹੈ, CM ਸਾਹਿਬ ਦਾ ਪ੍ਰੋਜੈਕਟ ਹੈ, ਤੁਹਾਡੇ ਸਾਰੇ MLA ਸਾਹਿਬਾਨ ਦਾ, ਮੰਤਰੀ ਸਾਹਿਬ ਦਾ ਵੀ ਇੱਕ ਪ੍ਰੋਜੈਕਟ ਹੈ, ਉਹ ਸਾਰੇ ਕਹਿੰਦੇ ਕਿ ਅਸੀਂ ਇਸ ਚੀਜ਼ ਤੋਂ ਬਦਨਾਮੀ ਤੋਂ ਛੁਟਕਾਰਾ ਲੈਣਾ। ਤੁਸੀਂ 650 ਕਰੋੜ ਰੁਪਏ ਲਾ ਰਹੇ ਆ, ਜਦਕਿ ਕੱਲ੍ਹ ਜਿਹੜੀ ਡਾਇੰਗ ਇੰਡਸਟਰੀ ਦੇ ਹੀ ਜਿਹੜੇ ਲੀਡਰ ਹੈਗੇ ਜਾਂ ਹੌਜ਼ਰੀ ਇੰਡਸਟਰੀ ਦੇ ਇੱਕ ਨੇਤਾ ਹੈਗੇ ਆ ਤਰੁਣ ਜੈਨ ਬਾਬਾ ਜੀ, ਉਹਨਾਂ ਨੇ ਬੜਾ ਓਪਨ ਖੁੱਲ੍ਹੇ ਮੰਚ 'ਤੇ ਚੈਲੇਂਜ ਕਰ ਦਿੱਤਾ ਕਿ ਜਿਹੜਾ 650 ਕਰੋੜ ਰੁਪਏ ਦਾ ਇੱਕ ਆਹ ਪ੍ਰੋਜੈਕਟ ਲੈ ਕੇ ਆ ਰਹੇ ਹੈ, ਜੇ ਸਾਨੂੰ ਸਾਡੇ ਨਾ ਸਾਨੂੰ ਨਾਲ ਮਿਲਾਇਆ ਜਾਏ ਅਸੀਂ ਉਹੀ 650 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ 325 ਕਰੋੜ 'ਚ ਕਰਾ ਦਾਂਗੇ, ਅਤੇ ਫਿਰ ਸਰਕਾਰ 650 ਕਰੋੜ ਰੁਪਇਆ ਕਿਉਂ ਲਗਾ ਰਹੀ ਹੈ ਉਸ 'ਤੇ? देखो ये जिहड़ियां गल्लां ना जी, ये ओपन चैलेंज किया सर, वो कहते कि जी DPR वगैरह बनाई है, जी रिपोर्ट भी बनाई है, अज तक मेयर साहब या MLA साहबान यही नहीं पता कि केड़ी DPR रिपोर्ट है, और वो आउट जिमें कहते ना कि हवा के उल्टे बिहाव च पै रहे हैं, कहते प्रोजेक्ट ही उदा का है, ये आरोपों का की कहोगे क्योंकि तुम सारे ही लुधियाना के रिप्रजेंटेटिव? देखो मैं तो सिर्फ सारे ने बेनती करना चाहना, सारे जो पोलीटिकल बंदे है और जोड़े लुधियाने के लोग है, जे एक प्रोजेक्ट स्टार्ट हो जा रहा है, इनू स्टार्ट होंगे ये कोई हिंडरस कोई रुकावट ना पाइए, अदरवाइज की होंगे वै, मैं भी कोई काम करना है
ਤਾਂ ਵੀ ਕੋਈ ਨਾ ਕੋਈ ਕੁਐਸਚਨ ਰੇਜ਼ ਹੁੰਦਾ ਜੀ ਇਹ ਇੰਨੇ ਦਾ ਨਹੀਂ ਇੰਨੇ ਦਾ ਹੋ ਰਿਹਾ। ਬਟ ਇੱਕ ਵਾਰੀ ਕੰਮ ਕਾ ਦੇਖੋ ਜਿਹੜੇ ਲੋਕ ਸਾਡੇ ਐਕਸਪਰਟ ਨੇ ਆਈ ਐੱਸ ਔਫਿਸਰ ਨੇ ਹੋਰ ਇੰਜੀਨੀਅਰ ਨੇ ਉਹਨਾਂ ਨੇ ਬੈਠ ਕੇ ਪ੍ਰੋਜੈਕਟ ਨੇ ਸੀ ਐੱਮ ਸਾਹਿਬ ਦਾ ਡਰੀਮ ਹੈ ਲੁਧਿਆਣੇ ਦਾ ਡਰੀਮ ਹੈ। ਹੁਣ ਕੱਲ੍ਹ ਨੂੰ ਬਾਬਾ ਜੀ ਜੋ ਗੱਲ ਕਰ ਰਹੇ ਬਾਬਾ ਜੀ ਦਾ ਜੋ ਪਹਿਲਾਂ ਪ੍ਰਪੋਜ਼ਲ ਸੀਗਾ ਉਹ ਇਹ ਸੀਗਾ ਕਿ ਬੁੱਢੇ ਨਾਲੇ ਨੂੰ ਛੱਤ ਦਿਓ ਅਤੇ ਇਹਦੇ 'ਤੇ ਮੋਲ ਬਣਾ ਕੇ ਇਹਨੂੰ ਸੇਲ ਕਰੋ ਜਾਂ ਇਹਦੇ 'ਤੇ ਕੁਛ ਇਹੋ ਜਿਹਾ ਕਰੋ। ਠੀਕ ਹੈ, ਉਹ ਪ੍ਰਪੋਜ਼ਲ ਗੌਰਮੈਂਟ ਨੇ ਅਸੈਪਟ ਨਹੀਂ ਕੀਤੀ। ਬਟ ਜਿਹੜੀ ਪ੍ਰਪੋਜ਼ਲ ਉਹਨਾਂ ਨੇ ਤਿਆਰ ਕੀਤੀ ਹੈ ਅਗਰ ਉਹ 325 ਦਾ 650 ਕਰੋੜ ਲੱਗ ਰਿਹਾ, ਠੀਕ ਹੈ, ਕੋਈ ਨਾ ਕੋਈ ਬੰਦਾ ਕਿਸੇ ਨਾ ਕਿਸੇ ਲੈਵਲ 'ਤੇ ਉਹ ਪ੍ਰੂਵ ਕਰ ਦੇਵੇ। ਹਜੇ ਤਾਂ ਕਹਿੰਦੇ ਮੈਂ ਓਪਨ ਡਿਬੇਟ ਲਈ ਵੀ ਤਿਆਰ ਹੈ, ਅਸੀਂ ਓਪਨ ਹਾਊਸ ਦੇ ਵਿੱਚ ਜਿੱਥੇ ਸਾਨੂੰ ਖਟਾਓ ਸਾਨੂੰ ਉਹ ਬੰਦੇ ਮਿਲਾਓ ਸਾਨੂੰ ਕਹਿੰਦੇ ਅਸੀਂ ਬਾਰ ਬਾਰ ਰੇਜ਼ ਕਰ ਰਹੇ ਹਾਂ ਆਵਾਜ਼ ਕਹਿੰਦੇ ਜੇ ਅਸੀਂ ਸਰਕਾਰ ਦਾ ਕਿਉਂਕਿ ਉਹਨਾਂ ਕੋਲ ਇੱਕ ਐਕਸਪੀਰੀਅੰਸ ਹੋ ਗਿਆ ਉਹ 3 CTP ਪਲਾਂਟਸ ਆਲਰੇਡੀ ਉਹ ਜਿਵੇਂ ਤੁਸੀਂ ਹੋਈ ਦੱਸਿਆ ਕਿ ਉਹ ਆਲਰੇਡੀ ਇੱਕ ਲੱਗ ਗਿਆ ਬਾਕੀ 2 ਚਾਲੂ ਹੋਣ ਜਾ ਰਿਹਾ ਕਹਿੰਦੇ ਸਾਡੇ ਕੋਲ ਐਕਸਪੀਰੀਅੰਸ ਆ ਗਿਆ ਅਸੀਂ ਨਾਲ ਬਹਿ ਕੇ ਸਰਕਾਰ ਦਾ ਹੀ ਪੈਸਾ ਬਚਾ ਰਹੇ ਹਾਂ ਸਾਡੀ ਜੇਬ 'ਚ ਤਾਂ ਆਉਣਾ ਨਹੀਂ ਜੇ ਅਸੀਂ ਸਰਕਾਰ ਨੂੰ 325 ਕਰੋੜ ਪਬਲਿਕ ਦਾ ਬਚਾ ਕੇ ਦਿੰਦੇ ਹਾਂ ਸਰਕਾਰ ਉਹੀ ਪੈਸਾ ਕਿਤੇ ਹੋਰ ਇਨਵੈਸਟ ਕਰ ਸਕਦੀ ਹੈ ਕਹਿੰਦੇ ਸਾਨੂੰ ਤਾਂ ਚਾਹੀਦਾ ਨਹੀਂ ਇਹੀ ਪ੍ਰੋਜੈਕਟ ਸੇਮ ਪ੍ਰੋਜੈਕਟ 325 ਕਰੋੜ ਰੁਪਏ ਸਰ ਬਹੁਤ ਵੱਡੀ ਗੱਲ ਹੁੰਦੀ ਹੈ ਦਿਵਾਲੀ ਦੇ ਟਾਈਮ ਹੈ 50% ਡਿਸਕਾਊਂਟ ਦੇ ਰਹੀ ਹੈ ਇੰਡਸਟਰੀ ਸਰਕਾਰ ਨੂੰ। ਬਾਬਾ ਜੀ ਇਹ ਸਾਰੇ ਪ੍ਰੋਜੈਕਟ ਨੂੰ ਵਾਚ ਕਰ ਲੈਣ ਪੜ੍ਹ ਲੈਣ ਠੀਕ ਹੈ ਮੇਰੀ ਬੇਨਤੀ ਸੁਣਨਾ ਉਹ ਪੜ੍ਹ ਕੇ ਜੀ ਜੋ ਜੋ ਉਹਦੇ 'ਚ ਜੋ ਕੰਮ ਹੋਣੇ ਹੈ ਮੰਨ ਲਓ ਉਹਦੇ ਪ੍ਰਾਈਸਿਸ ਹੋਣਗੇ ਵੀ ਇਹ CTP ਸੋਰੀ STP 'ਤੇ ਇੰਨਾ ਪੈਸਾ ਲੱਗਣਾ ਦੂਜੇ 'ਤੇ ਇੰਨਾ ਪੈਸਾ ਲੱਗਣਾ ਉਹ ਆਪਣੀ ਕੋਟੇਸ਼ਨ ਦੇ ਦੇਣ ਵੀ ਜਿੱਥੇ ਰੇਟ ਦਾ ਫਰਕ ਹੋਏਗਾ ਅਸੀਂ ਸਾਰੇ ਮੈਂ ਅਲੋਂਗ ਵਿਦ ਮੇਅਰ ਐਂਡ ਆਲ ਮੰਤਰੀ ਸਾਹਿਬ ਸੀ ਐੱਮ ਸਾਹਿਬ ਨਾਲ ਬੈਠ ਜਾਵਾਂਗੇ ਕਿ ਸਾਡਾ ਇੱਥੋਂ 325 ਕਰੋੜ ਰੁਪਇਆ ਬਚ ਰਿਹਾ ਲੋਕਾਂ ਦੀ ਹਾਰਡ ਮਨੀ ਹੈ ਆਪਾਂ ਨੂੰ ਕਿਤੇ ਹੋਰ ਯੂਜ਼ ਕਰ ਲਾਂਗੇ ਸਾਨੂੰ ਕੀ ਪ੍ਰੋਬਲਮ ਹੈ। ਦੇਖੋ ਮੇਰਾ ਸਿਰਫ ਓਨਲੀ ਵਨ ਇੱਕ ਚੀਜ਼ ਮੈਂ ਸੋਚਦਾ ਹੋਰ ਕੁਛ ਨਹੀਂ ਹੈ ਮੇਰਾ ਸਿੰਪਲ ਹੈ ਇੱਕ ਪ੍ਰੋਜੈਕਟ ਸਟਾਰਟ ਹੋਣ ਜਾ ਰਿਹਾ ਸਾਡਾ ਲਾਸਟ ਸਾਲ ਹੈ ਉਸ ਤੋਂ ਬਾਅਦ ਇਲੈਕਸ਼ਨਾਂ ਨੇ ਚਲੋ ਜੋ ਪਰਮਾਤਮਾ ਕਰੇਗਾ ਹੋਣਾ ਬਟ ਅਸੀਂ ਅੱਜ ਇਹ ਪ੍ਰੋਜੈਕਟ ਸ਼ੁਰੂ ਨਹੀਂ ਕਰਦੇ ਅੱਜ ਇਹਨਾਂ ਚੀਜ਼ਾਂ 'ਚ ਪੈ ਜਾਂਦੇ ਹਾਂ ਫਿਰ ਪ੍ਰੋਜੈਕਟ ਰਹਿ ਜਾਏਗਾ। ਨਹੀਂ ਉਹਨਾਂ ਨੇ ਪ੍ਰੋਜੈਕਟ ਸ਼ੁਰੂ ਕਰਨ ਤੋਂ ਨਹੀਂ ਮਨਾ ਕੀਤਾ ਉਹਨਾਂ ਨੇ ਕਿਹਾ ਐਜ਼ ਇਟ ਇਜ਼ ਜੋ DPR ਹੈਗੀ ਹੈ ਐਜ਼ ਇਟ ਇਜ਼ ਜੋ ਪ੍ਰਪੋਜ਼ਲ ਹੈ ਮੈਂ ਉਸ 'ਚ ਕੋਈ ਵੀ ਚੇਂਜ ਨਹੀਂ ਕਰਨਾ ਚਾਹਾਂਗਾ ਕਹਿੰਦੇ ਸੇਮ ਪ੍ਰੋਜੈਕਟ ਅਸੀਂ ਇਹ 325 ਕਰੋੜ ਰੁਪਏ 'ਚ ਸਰ ਇਹ ਬਹੁਤ ਵੱਡੀ ਗੱਲ ਹੈ ਉਹਨਾਂ ਨੇ ਇੱਕ ਪਲੇਟਫਾਰਮ ਦੇ ਉੱਪਰ ਆ ਕੇ ਮੰਚ 'ਤੇ ਆ ਕੇ ਓਪਨ ਕਿਹਾ ਇਹ ਮਤਲਬ ਦੇਖੋ ਮੈਂ ਨਹੀਂ ਕਹਿੰਦਾ ਕਿ ਉਹ ਹਿਡਰੈਂਸ ਪਾ ਰਹੇ ਤੁਹਾਡੇ ਵੀ ਬੜੇ ਅੱਛੇ ਨੂਨ ਹੈ ਔਰ ਉਹਨਾਂ ਦੇ ਇੱਕ ਸ਼ਹਿਰ 'ਚ ਕ੍ਰੈਡੀਬਿਲਟੀ ਵੀ ਹੈਗੀ ਐਜ਼ ਏ ਇੰਡਸਟਰੀ ਐਜ਼ ਏ ਔਰ ਤੁਸੀਂ ਖੁਦ ਹੀ ਕਿਹਾ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ CTP ਪਲਾਂਟ ਵੀ ਉਹਨਾਂ ਨੇ ਇਨੀਸ਼ੀਏਟਿਵ ਲਿੱਤਾ ਸੋ ਮਾਈਟ ਬੀ ਦੇ ਹੈਵ ਸਮ ਸਕਿੱਲਸ ਦੇ ਹੈਵ ਸਮ ਐਕਸਪੀਰੀਅੰਸ ਜਿਹਦੇ ਕਰਕੇ ਉਹ ਇਸ ਸਰ 325 ਬੰਦਾ ਕਹਿੰਦਾ 10 ਕਰੋੜ 20 ਕਰੋੜ 325 50% ਡਿਸਕਾਊਂਟ ਔਰ ਜੇ ਬਚਦੇ ਹੈ ਤਾਂ ਸਰਕਾਰ ਦਾ ਹੀ ਫਾਇਦਾ ਕ੍ਰੈਡੀਬਿਲਟੀ ਤਾਂ ਸਰਕਾਰ ਨੂੰ ਆਉਣੀ ਹੈ ਉਹਨਾਂ ਨੂੰ ਥੋੜ੍ਹੀ ਆਉਣੀ ਹੈ ਉਹ ਤਾਂ ਪਾਵਰ 'ਚ ਹੀ ਆਉਣੀ। ਬਿਲਕੁਲ ਸਹੀ ਕਹਿ ਰਹੇ ਹੋ 325 ਕਰੋੜ ਇਹ ਸਮਾਲ ਅਮਾਊਂਟ ਇਹ ਬਚਣੇ ਚਾਹੀਦੇ ਹੈ। ਮੈਂ ਮੇਅਰ ਸਾਹਿਬ ਨੂੰ ਬੇਨਤੀ ਕਰਾਂਗਾ ਕਿਉਂਕਿ ਹਾਊਸ ਦੇ ਹੈੱਡ ਨੇ ਉਹ ਕਿ ਉਹ ਸਾਰੇ MLA ਸਾਹਿਬਾਂ ਨੂੰ ਬੁਲਾਉਣ ਮੰਤਰੀ ਸਾਹਿਬਾਂ ਨੂੰ ਬੁਲਾਉਣ ਅਤੇ ਬਾਬਾ ਜੀ ਨੂੰ ਉੱਥੇ ਬੁਲਾ ਲੈਣ ਅਤੇ ਉਹ ਸਾਰਾ ਆਪਣਾ ਬਰੀਫ ਕਰਨ ਜੋ ਸਾਨੂੰ ਬਰੀਫ ਕੀਤਾ ਜਾਏਗਾ ਅਸੀਂ ਫਿਰ ਉੱਥੇ ਜਿਹੜੇ ਸਾਡੇ ਇੰਚਾਰਜ ਨੇ ਅਸੀਂ ਉਹਨਾਂ ਨਾਲ ਗੱਲ ਕਰਕੇ ਚਾਹੇ ਸੇਮ ਆਫਿਸ ਗੱਲ ਕਰੀਏ ਚਾਹੇ ਕਿਸ ਲੈਵਲ 'ਤੇ ਗੱਲ ਕਰੀਏ ਅਸੀਂ ਉਹ ਕਰ ਲਾਂਗੇ। ਅਗਰ ਸੇਮ ਚੀਜ਼ਾਂ 'ਚ 50% ਲੈਸ 'ਤੇ ਸਾਡੀਆਂ ਹੋ ਰਹੀਆਂ ਹੋਣਗੀਆਂ ਸਾਨੂੰ ਕੀ ਪ੍ਰੋਬਲਮ ਹੈ। ਦੇਖੋ ਇਹਦੇ 'ਚ ਲੁਧਿਆਣੇ ਦੇ ਕਿਸੇ MLA ਦਾ ਕੋਈ ਇੰਟਰਸਟ ਨਹੀਂ ਹੈ ਨਾ ਫਾਈਨੈਂਸ਼ੀਅਲ। ਹਾਂ ਇੱਕ ਇੰਟਰਸਟ ਸਾਰਿਆਂ ਦਾ ਇਕੱਠਾ ਕੁਲੈਕਟਿਵ ਹੈਗਾ ਕਿ ਬੁੱਢੇ ਨਾਲੇ ਵਾਲਾ ਕੰਮ ਹੋਣਾ ਚਾਹੀਦਾ, ਨਥਿੰਗ ਐਲਸ। ਬਿਲਕੁਲ ਉਹਨਾਂ ਨੇ ਵੀ ਬੜੇ ਚੰਗੇ ਵਰਡਸ ਅਲਫਾਜ਼ ਯੂਜ਼ ਕੀਤੇ ਤੁਹਾਡੇ ਲਈ ਮੰਤਰੀ ਸਾਹਿਬ ਲਈ ਸਾਰਿਆਂ ਲਈ। ਉਹ ਕਹਿੰਦੇ ਜੀ ਬੜੇ ਅੱਛੀ ਟੀਮ ਮਿਲੀ ਹੈ ਸਾਨੂੰ ਵੀ ਇਹ ਟੀਮ ਰੋਜ਼ ਰੋਜ਼ ਨਹੀਂ ਮਿਲਦੀ ਅਤੇ ਪਰ ਗੱਲ ਇਹ ਹੈ ਕਿ ਇਸ ਟਾਈਮ ਜਿਹੜਾ ਹੈਗਾ ਇੱਦਾਂ ਦਾ ਜਿਹੜਾ ਇੱਕ ਇਸ਼ੂ ਜਿਹੜਾ ਹੈਗਾ ਕੁਲੈਕਟਿਵਲੀ ਜੇ ਜਨਤਾ ਦਾ ਪੈਸਾ ਬਚਦਾ ਆਫਟਰ ਆਲ ਉਹਨਾਂ ਨੇ ਬੜਾ ਓਪਨ ਕਿਹਾ ਕਿ ਕ੍ਰੈਡੀਬਿਲਟੀ ਤਾਂ ਸਰਕਾਰ ਦੀ ਹੋਈ ਹੈ ਔਰ ਸਰਕਾਰ ਨੂੰ ਕਿਤੇ ਨਾ ਕਿਤੇ ਇਹਦਾ ਬੈਨੀਫਿਟ ਵੀ ਮਿਲੇਗਾ ਅੱਗੇ ਇਲੈਕਸ਼ਨ ਈਅਰ ਵੀ ਹੈ ਜੇ ਸਰਕਾਰ 325। ਉਹਨਾਂ ਨੇ ਇੱਥੇ ਤੱਕ ਇਹ ਵੀ ਆਰੋਪ ਲਗਾਇਆ ਕਿ ਜਿਹੜੇ ਮੇਅਰ ਸਾਹਿਬ ਹੈ ਜਿਹੜੇ ਹਾਊਸ ਦੇ ਮੇਨ ਹੈੱਡ ਹੈ ਜਿਵੇਂ ਤੁਸੀਂ ਵੀ ਕਿਹਾ ਈਵਨ MP ਸਾਹਿਬ ਕਿ ਜਿਨ੍ਹਾਂ ਨੇ ਪ੍ਰੋਜੈਕਟ ਤਾਂ ਪਾਸ ਕਰ ਦਿੱਤਾ ਹਾਊਸ 'ਚੋਂ ਪਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਇਸ ਟਾਈਮ ਤੱਕ ਕਿ ਕੌਣ ਕੰਪਨੀ ਹੈ ਕਿਹੜੀ ਕੰਪਨੀ ਦੀ DPR। ਕਹਿੰਦੇ ਸਾਨੂੰ ਦਿਖਾਈ ਹੋਈ ਨਹੀਂ ਜਾ ਰਹੀ। ਅਸੀਂ ਬਾਰ ਬਾਰ ਮੰਚ 'ਤੇ ਮਤਲਬ ਸੋਸ਼ਲ ਮੀਡੀਆ ਤੋਂ ਲੈ ਕੇ ਹਰ ਮੰਚ 'ਤੇ ਅਸੀਂ ਪਬਲਿਕਲੀ ਮੰਗ ਕਰ ਚੁੱਕੇ ਹਾਂ ਕਹਿੰਦੇ ਸਾਨੂੰ ਦੱਸਿਆ ਨਹੀਂ ਜਾ ਰਿਹਾ ਕੰਪਨੀ ਨਾਲ। ਅਸੀਂ ਕਿਹਾ ਮੀਟਿੰਗ ਤਾਂ ਕਰਾਓ ਅਸੀਂ ਉਹਨਾਂ ਨੂੰ ਕ੍ਰੋਸ ਕੁਐਸਚਨਿੰਗ ਕਰਦੇ ਹਾਂ ਕਿ ਇੱਕ ਜਿਹੜੀ ਤਾਜਪੁਰ ਰੋਡ ਤੋਂ ਜਿਹੜਾ ਮਤਲਬ ਹਾਈ ਤੋਂ ਲੈ ਕੇ ਕਹਿੰਦੇ ਜੀ ਜੇ ਲੋ ਮਤਲਬ ਡਾਊਨਫਾਲ ਵੱਲ ਜੇ ਹੈਗੀ ਹੈ ਤਾਂ ਡਾਊਨਫਾਲ ਤੋਂ ਹਾਈ ਵੱਲ ਆਪਾਂ ਪਾਈਪ ਪਾਵਾਂਗੇ ਤਾਂ ਆਟੋਮੈਟਿਕਲੀ ਉਹਦਾ ਖਰਚਾ ਜ਼ਿਆਦਾ ਆਏਗਾ ਅਤੇ ਜੇ ਉਹਨੂੰ ਡਾਊਨ ਦੀ ਫਲੋ ਲੈ ਕੇ ਜਾਈਏ ਤਾਂ ਉਹਦਾ ਖਰਚਾ ਬਿਕੋਜ਼ ਹਵਾ ਦੇ ਬਿਹਾਵ ਵੱਲ ਲੈ ਕੇ ਜਾਂਦੇ ਤਾਂ ਘੱਟ ਖਰਚੇ 'ਚ ਹੋ ਸਕਦਾ। ਸੋ ਇੱਦਾਂ ਦੀ ਕੁਛ ਟੈਕਨੀਕਲ ਚੀਜ਼ਾਂ ਆਈ ਹੋਪ ਸੋ ਤੁਸੀਂ ਵੀ ਬੜੇ ਸਮਝਦਾਰ ਹੈਗੇ ਹੋ ਜਨਤਾ ਨੇ ਤੁਹਾਨੂੰ ਇੱਥੇ ਤੱਕ ਬਿਠਾਇਆ ਅਤੇ ਅਸੀਂ ਚਾਹਾਂਗੇ ਕਿ ਜੇ ਜਨਤਾ ਦਾ ਪੈਸਾ ਬਚ ਸਕਦਾ ਅਸੀਂ ਤੁਹਾਡੇ ਤੱਕ ਇੱਕ ਚੀਜ਼ ਪਹੁੰਚਾਈਏ ਤੁਸੀਂ ਇਹ ਜ਼ਰੂਰ ਕਰੋ। ਦੇਖੋ ਜਿਹੜੀ ਬਾਬਾ ਜੀ ਗੱਲ ਕਰ ਰਹੇ ਬਾਬਾ ਜੀ ਸਾਡੇ ਬੜੇ ਅੱਛੇ ਦੋਸਤ ਨੇ ਕੌਂਸਲਰ ਰਹੇ ਨੇ ਸਾਡੇ ਨਾਲ
अगर कोई उन्होंने कोई यहोजा मतलब हैगा सिस्टम कि वह 650 या 325 करोड़ च कर सकते हैं तो बाबा जी को चाहिए है वह मंत्री साहब के भी नेड़े ने कहते साड़ी सुनते ही नहीं पे अज सब वड्डे अफसर बन गए या MLA साहब बन गए मंत्री साहब बन गए कहते साड़ा प्रपोजल ही नहीं साड़ी आवाज़ ही नहीं उत्थे तक पहुँच रही है। चलो मैं एक काम कर देना जी अगर उन्होंने एक खदशा हैगा कि उन्होंने कोई गल नहीं सुन रहा आवाज़ नहीं पहुँच मैं मेयर साहब ना गल करके उन्होंने सारा जो भी साड़ा DPR बनी है जो प्रोजेक्ट बने हैं उसकी डिटेल मंगवा के उन्होंने हैंड ओवर करना और जो जो उन्होंने रिमार्क्स देने हैं दे के फिर असं ज्वाइंट मीटिंग कर लेने हैं। अगर 650 करोड़ वाला काम 325 करोड़ होएगा तो मैं तो कहाँगा 100 करोड़ उस मैं लैके मैं अपने इलाके डिवेलपमेंट करावा मैंने क्या माड़ा जी। यस बिल्कुल जी बिल्कुल। सर तुम कुछ कहना चाहोगे शहर वास देखो मैं तो आ जिहड़ा डाइंग्स का इशू है या बुढ़े नाल वाला इशू है मैं चाहना कि सारे शहर के लोग इतने संजीदा होन और स्पेशली मैं बेनती करना जिहड़े वाशिंग यूनिट ने डाइंग्स यूनिट ने उन्होंने जरूर बेनती करना चाहना कि ये शहर तुहाडा ये लोग तुहाडे है जे साडे करके या साडी इंडस्ट्री करके किसी का परिवार के विच उहदी हैल्थ खराब होंदी है या किसी की जान नूं खतरा होंदा तो आपां नूं थोड़ा जिहा उस गल ते ध्यान करना चाहिए खुद नूं अमेंड करना चाहिए। तुसीं तां पैसे कमा रहे हो लेकिन दूजे पासे किसी की हैल्थ इस गल का असर हो रहा है और सो इस करके उन्हां नूं अपील करूंगा। दूसरा जिहड़ी तुसीं गल कीती है 650 करोड़ 325 करोड़ जिहड़ा फर्क है मैं मेयर साहब नाल गल करके मंत्री साहब नूं करोना की प्रॉब्लम है तो 3-4 दिन बाद असं उन्होंने भी बैठ जाएंगे असी सारे MLA MP साहब असी बैठ के ये डिसाइड करांगे और ये असी चाहे CM साहब ने सानू परसनली मीटिंग करनी पे क्योंकि देखो ना विच अगर कही है भी फाइनैंशियल किसी का इंट्रस्ट है ना CM साहब तो ना किसी होर ना तो सानू कोई एजेंसी तो लेना देना साडा सिर्फ ये भी अज असी क्वेश्चन रेज करके प्रोजेक्ट ना रोक दी सिर्फ इन्नी क है बाकी असी जी बाबा जी की गल है जरूर आप डिस्कस करांगे। थैंक यू। तो दोस्तों ये बेबाक नेता साढ़े संजय तलवार जी देखते रहो बने रहो जानी तैशी धन्यवाद।